ਇਹ ਜਿਹੜੇ ਤੁਸੀਂ ਤਵੀਜ਼ ਲੈਂਦੇ ਹੋ, ਕਈ ਤਵੀਜ਼ ਜੀ, ਇਹ ਔਰਤ ਦੇ ਪੇਟ ਨਾਲ ਬੰਨਣਾ, ਇਹ ਤਵੀਜ਼ ਨੂੰ ਸਾੜ ਦੇਣਾ। ਤੁਹਾਨੂੰ ਪਤਾ ਹੈ ਵੀ ਇਹ ਹੁੰਦਾ ਕੀ? ਅਕਸਰ ਤਾਵੀਜ਼ਾਤ ਐਸੇ ਪਕੜੇ ਗਏ ਨੇ ਕਿ ਦੇਣ ਵਾਲੇ ਆਖਿਆ ਤਵੀਜ਼ ਲੈ ਜਾਓ, ਇਹਦੇ ਨੂੰ ਤੁਸੀਂ ਸਾੜਨਾ, ਇਹਦੇ ਤੁਸੀਂ ਛਿੱਤਰ ਮਾਰਨੇ ਨੇ, ਇਹਨੂੰ ਤੁਸੀਂ ਇੰਝ ਕਰਨਾ। ਜਦੋਂ ਖੋਲਿਆ ਗਿਆ ਤਾਂ ਵਿੱਚ ਕੁਰਾਨ ਦੀਆਂ ਐਤਾਂ ਲਿਖੀਆਂ ਮਿਲੀਆਂ। ਕਿਸ ਕਿਸ ਤਰੀਕੇ ਨਾਲ ਕੁਰਾਨ ਦੀ ਬੇਅਦਬੀ ਕਰਵਾਈ ਜਾ ਰਹੀ ਹੈ। ਅੱਲਾਹ ਅਕਬਰ, ਅੱਲਾਹ ਅਦਬ ਸਿੱਖੋ। ਕੁਰਾਨ ਪਾਕ ਦਾ ਬਈਜ਼ਾ ਕਰਾ ਤਲ ਕੁਰਾਨ ਫਸਤਾਇਜ਼ ਬਿੱਲਾਹ ਮਿਨ ਸ਼ੈਤਾਨ ਰਜੀਮ। ਅਦਬ ਵੀ ਕਰਨਾ ਹੈ ਤੇ ਕੁਰਾਨ ਤੇ ਅਮਲ ਵੀ ਕਰਨਾ ਹੈ। ਆ ਮੰਨ ਲੈ ਕੁਰਾਨ ਦਾ ਕਹਿਣਾ, ਉਹ ਜੇ ਤੂੰ ਜੰਨਤ ਵਿੱਚ ਘਰ ਲੈਣਾ, ਉਹ ਛੱਡ ਰਸਮ ਰਵਾਜ ਤਮਾਮੀ, ਕਰ ਨਬੀ ਦੀ ਕਬੂਲ ਗੁਲਾਮੀ, ਤੈਨੂੰ ਹੋਰਾਂ ਵੀ ਦੇਣ ਸਲਾਮੀ, ਪਲ ਸੁਨਤ ਵਾਲਾ ਗਹਿਣਾ। ਆ ਮੰਨ ਲੈ ਕੁਰਾਨ ਦਾ ਖੈਣਾ, ਉਹ ਜੇ ਤੂੰ ਜੰਨਤ ਵਿੱਚ ਘਰ ਲੈਣਾ, ਉਹ ਫਿਰ ਚੱਲ ਖਮ ਕੇ ਬੈਤੁੱਲਾ, ਤੇਰੇ ਮਾਫ ਗੁਨਾਹ ਕਰ ਅੱਲਾਹ, ਉਹਦੀ ਰਹਿਮਤ ਦਾ ਫੜ ਪੱਲਾ, ਉਹਦੀ ਰਹਿਮਤ ਦਾ ਫੜ ਪੱਲਾ, ਉਹਦੇ ਦਰ ਤੇ ਬੈਰੋ ਲੈਣਾ। ਆਹ ਮਨ ਲੈ ਕੁਰਾਨ ਦਾ ਖੈਣਾ, ਉਹ ਜੇ ਤੂੰ ਜੰਨਤ ਵਿੱਚ ਘਰ ਲੈਣਾ। ਅੱਲਾਹ ਦੀ ਕਿਤਾਬ ਦਾ ਅਦਬ, ਚੌਥਾ ਅਦਬ ਤੇ ਆਖਰੀ ਅਦਬ।